वाहेगुरु जी का खालसा, वाहेगुरु जी की फतेह। मैं फाइनली आके संगत दे नाल गल करना मांगदी सी। मैं माफी भी मांगदी हाँ। मेरे को पहलो नहीं गल होंदी सी दीप दे बारे, हाले भी मिले बो खावा ते केरे मेरे नाल अंग संग मेरे नाल खड़े सी ता हाले भी खड़े हैं। मैं थैंक यू कहना मांगती हाँ, दिलों कहना मांगती कि इन्ना तुसी मैनू प्यार ते सपोर्ट किया उस टाइम, सिर्फ मेरे लिए नहीं पर दीप ले भी। पर एक बेनती आ, जो तुसी सुनना है ना फिर तुसी प्यार देना सुनो, बिकॉज काफी स्टोरीज उस टाइम सी तो आज मैं वो क्लियर करना मांग रही हूँ तो सच है की है। मेरा गुरु मेरे बिच वसदा, मैं झूठ नहीं बोलूंगी। मेरे गुरु ने मैनू ये नहीं सिखाया झूठ बोलना। नोर डिड माई फादर। February 15, 2022 होया कि मैं संगत नू हुण दसदी हां होया की सी। मैं दिल्ली आई 13 तरीक नू। मैं ते दीप ओबरॉय होटल दे विच सी। 13 तरीक 8 बजे सी कदों दीप ने मैनू आके चकिया सी दिल्ली एयरपोर्ट। कट्ठे सी, नेक्स्ट डे वैलेंटाइंस डे सी, कट्ठे सी सेलिब्रेट किता। 15 तरीक February असीं दोनों उठे, ब्रेकफास्ट किता। दीप ने अपना फेवरेट ब्रेकफास्ट किया, वे फेवरेट जूस, फेवरेट फूड, फेवरेट फ्रूट, सारा कुछ खाता। मैनू तो दीप नू हले साडा मन नहीं सी एक्चुअली जान नू पंजाब, बिकॉज आको होर काम भी हैगा सी बॉम्बे दे विच। प्रदीप ने सोचा असी पहलो तैयार होके जिम नू, मैं जानता फिर असी वीकेंड सोच लेंदे की करना। मैं क्या ठीक है, दीप तैयार होके जिम नू गया, जब तक मैं पैक करती सी मैं तैयार हो गई सी। दीप वापस आया फिर कहिंदा चल असी पंजाब नू चल जांदे। मैं क्या ठीक है, पैक किया। उस टाइम उन्हें मैंने दसे सी कि कोई आऊगा वह हेल्प करे, दिल्ली के रहा वा ना वह मन ना लेना अच, तेन पता तू कौन वा। आया दीप ने मैनू कहा सी तू पहलो जिम में चल जा, जब तक मैं लोड कर दा स्कॉर्पियो तो चेकआउट कर लूंगा। मैं क्या ठीक है, दीप ने मैनू जाके जिम च छड़ता सी। 45 मिनट्स लेटर दीप का फोन आया सी कहिंदा जान आ जा चलिए। मैं क्या ओके। स्कॉर्पियो च बैठ गई ते तुहानू पता ही है बहुत ट्रैफिक होंदा इवनिंग दे विच, फिर वो हेल्प सी उन्हें सानू ट्रैफिक तो दूसरा राह लै गया सी, हमेशा से और आ जाते होंगे। उदो भी दीप हले 10 मिनट भी नहीं हो, मे भी 10 मिनट हो गए हो गए, दीप कहता सी बॉम्बे चल जाते हैं बिकॉज साडा लगेज का प्रॉब्लम सी, बहुत लगेज सी साढ़े को। फिर कहते से असी स्कॉर्पियो ला जाऊंगे बॉम्बे नू बिकॉज लगेज बहुत ओवरवेट हो जाऊगा जहाँ असी बाय एयर गए।
ਅਸੀਂ ਗੱਡੀ ਮੋੜ ਲਈ ਸੀ। ਅਸੀਂ ਉਹਨੂੰ ਦੱਸਤਾ ਸੀ ਕਿ ਅਸੀਂ ਚੱਲੇ ਵਾਪਸ ਬੰਬੇ ਨੂੰ, ਘਰ ਨੂੰ, ਕਿ ਤੂੰ ਘਰ ਨੂੰ ਹੁਣ ਚੱਲ ਜਾ। ਦੀਪ ਨੇ ਗੱਡੀ ਵੀ ਮੋੜ ਲਈ। ਇਹ ਵੀ 15 ਮਿੰਟ ਬਾਅਦ ਦੀਪ ਕਹਿੰਦਾ ਸੀ ਨਹੀਂ ਅਸੀਂ ਪੰਜਾਬ ਏ ਚੱਲ ਜਾਂਦੇ ਆ। ਮੈਂ ਕਿਹਾ ਓਕੇ ਠੀਕ ਆ, ਬਿਕਾਜ਼ ਪੰਜਾਬ ਵੀ ਕੋਈ ਕੰਮ ਹੈਗੇ ਸੀ, ਓਬਵੀਅਸਲੀ ਤੈਨੂੰ ਪਤਾ ਹੀ ਹੋਊਗਾ। ਫਿਰ ਉਦੋਂ ਅਸੀਂ ਸਾਗਾ ਮਿਊਜ਼ਿਕ ਨੂੰ ਕੀਤਾ ਸੀ, ਬਿਕਾਜ਼ ਦੀਪ ਕੋ ਹਲੇ ਅਨਰਿਜ਼ੋਲਵਡ ਕੰਮ ਸੀ। ਤੇ ਨਾਲੇ ਸ਼ੂਟਿੰਗ ਵੀ ਅਸੀਂ ਕਰਨੀ ਸੀ ਦੇਸੀ ਲਈ ਮਾਰਚ ਦੇ ਵਿੱਚ, ਸੋ ਥੋੜ੍ਹਾ ਕੰਮ ਹੈਗਾ ਸੀ ਕਰਨ। ਫਿਰ ਦੀਪ ਕਹਿੰਦਾ ਸੀ ਚੱਲ ਜੂੰਗੇ ਮੀਟਿੰਗ ਨੂੰ ਭਾਈ, 9 ਵਜੇ ਅਸੀਂ ਉੱਥੇ ਪਹੁੰਚਣਾ ਸੀ। ਮੈਂ ਡਰਾਈਵਿੰਗ, ਅਸੀਂ ਡਰਾਈਵ ਕਰਦੇ ਹਾਂ ਉਸ ਟਾਈਮ, ਮੇਰੀ ਤੇ ਦੀਪ ਦੀ ਕਨਵਰਸੇਸ਼ਨ ਕੀ, ਉਹਨੇ ਮੈਨੂੰ ਦੱਸਣਾ ਸੀ, ਉਹਨੇ ਸਾਰਾ ਕੁਝ ਦੱਸਤਾ। ਕੀ ਮੈਂ ਸੁਣਨਾ ਸੀ, ਉਹ ਵੀ ਸੁਣ ਲਿਆ। ਇੰਨਾ ਪਿਆਰਾ ਸਾਡਾ ਸੰਦੀਪ, ਸਾਡੀ ਜਾਨ ਸੀ, ਹਮੇਸ਼ਾ ਰਹੂਗੀ। ਮੈਨੂੰ ਬਹੁਤ ਨੀਂਦ ਆਉਂਦੀ ਸੀ, ਮੈਂ ਜੈਟ ਲੈਗਡ ਸੀ। ਟਾਈਮਿੰਗ ਦਾ ਡਿਫਰੈਂਸ ਤੁਹਾਨੂੰ ਪਤਾ ਹੀ ਆ, ਸਟੇਟਸ ਤੋਂ ਤੇ ਇੱਥੇ। ਮੈਂ ਦੀਪ ਨੂੰ ਕਿਹਾ, ਮੈਂ ਕਿਹਾ ਜਾਂ ਮੈਨੂੰ ਨੀਂਦ ਆਉਂਦੀ ਆ ਜਾਂ ਕੁਛ ਚਾਹੀਦਾ, ਮੈਨੂੰ ਠਾਲ ਦੇ। ਕਹਿੰਦਾ ਯਾ ਹਾਂ ਇਟਸ ਓਕੇ ਤੂੰ ਸੌਂ ਜਾ। ਮੈਂ ਸੀਟ ਪਿੱਛੇ ਕਰਤੀ ਸੀ ਤੇ ਮੈਂ ਨਾਲੇ ਸ਼ੂ ਵੀ ਲਾਤੇ ਸੀ, ਬਿਕਾਜ਼ ਇੱਦਾਂ ਹੀ ਅਸੀਂ ਟਰੈਵਲ ਕਰਦੇ ਹੁੰਦੇ ਆ। ਮੈਂ ਮੇਰੇ ਪੈਰ ਦੀਪ ਦੇ ਪੱਟਾਂ 'ਚ ਰੱਖਦਾ ਸੀ, ਸੋ ਮੈਂ ਕੰਫਰਟੇਬਲ ਸੀ। ਦੀਪ ਨੇ ਆਪਣਾ ਕਿਹੜਾ ਬਲੈਕ ਸਵੈਟਰ ਪਾਇਆ ਸੀ, ਉਹ ਵੀ ਲਾਤਾ ਸੀ, ਉਹਨੇ ਮੇਰੇ ਉੱਪਰ ਰੱਖਤਾ ਸੀ। ਹਲੇ ਵੀ ਮੈਨੂੰ ਚੇਤਾ, ਦੀਪ ਨੇ ਮੇਰੇ ਸਿਰ ਤੇ ਉਹਦਾ ਹੱਥ ਰੱਖਿਆ ਤੇ ਕਹਿੰਦਾ ਆਈ ਲਵ ਯੂ, ਕੇ ਆਈ ਲਵ ਯੂ ਟੂ। ਜਦ ਤੁਸੀਂ ਪਹਿਲੀ ਵੀਡੀਓ ਸੁਣੋ ਉਹਦੇ ਵਿੱਚ ਕਾਫੀ ਡੀਟੇਲਸ ਆ ਕਿ ਮੈਂ ਕਿਹਾ ਸੀ ਕਿ ਸਾਡੀ ਕਨਵਰਸੇਸ਼ਨ ਸੀ ਕਿ ਹਮੇਸ਼ਾ ਮੈਂ ਰੱਖੂੰਗੀ ਮੇਰੇ ਕੋਲ। ਸੋ ਹੁਣ ਤੁਸੀਂ ਸੋਚ ਲਓ, ਧਿਆਨ ਨਾਲ ਸੁਣ ਲਿਆ, ਅਸੀਂ ਗੱਡੀ ਚਲਾਉਂਦੇ ਹਾਂ, ਮੈਂ ਸੁੱਤੀ ਹਾਂ, ਮੇਰੀ ਸੀਟ ਵੀ ਪਿੱਛੇ ਸੀ। ਕਦੋਂ ਮੈਂ ਉੱਠੀ, ਮੈਂ ਐਕਸੀਡੈਂਟ 'ਚ ਉੱਠੀ ਸੀ, ਪਰ ਕਿੱਥੇ ਪੈਰ ਨਹੀਂ ਰੱਖੇ, ਉੱਥੇ ਮੈਂ ਆ ਕੇ ਜ਼ੋਰ ਦੇਣ ਲੱਗੀ ਸੀ। ਪਹਿਲਾਂ ਮੇਰਾ ਸਿਰ ਲੱਗਿਆ ਏਅਰਬੈਗ 'ਚ, ਬਿਕਾਜ਼ ਇੰਪੈਕਟ ਬਹੁਤ ਤੇਜ਼ ਸੀ। ਮੈਂ ਉੱਥੇ ਥੱਲੇ ਫਸੀ ਹਾਂ, ਮੈਨੂੰ ਨਹੀਂ ਪਤਾ ਸੀ ਕਿੱਥੇ ਸੀ ਉਸ ਟਾਈਮ, ਮੈਨੂੰ ਨਹੀਂ ਪਤਾ ਫ੍ਰੀਵੇ ਤੇ ਸੀ ਕਿੱਥੇ ਸੀ, ਨਹੀਂ ਮੈਨੂੰ ਨਹੀਂ ਪਤਾ। ਮੈਨੂੰ ਇਹ ਲੱਗਦਾ ਸੀ ਕਿ ਅੱਗ ਲੱਗ ਗਈ ਗੱਡੀ ਨੂੰ, ਮੈਂ ਇਹੀ ਸੋਚਿਆ ਸੀ। ਮੈਂ ਕਿ ਨਹੀਂ ਇੱਦਾਂ ਨਹੀਂ, ਇੱਦਾਂ ਨਹੀਂ ਮੰਨਣਾ, ਵਾਹਿਗੁਰੂ ਇੱਦਾਂ ਨਹੀਂ ਮੰਨਣਾ। ਫਿਰ ਮੈਂ ਸੋਚਿਆ ਗੱਡੀ ਬ੍ਰਿਜ ਤੋਂ ਉਤਰ ਜਾਣੀ ਆ, ਬਿਕਾਜ਼ ਮੈਨੂੰ ਅੱਗੇ ਮੇਰੇ ਕੋਲ ਨਹੀਂ ਦੱਸਦਾ ਸੀ ਕਿ ਕਿੱਥੇ ਸੀ। ਮੈਂ ਥੱਲੇ ਡਿੱਗੀ ਫਸੀ ਹਾਂ। ਕਦੋਂ ਮੈਂ ਉੱਠੀ, ਮੈਂ ਦੀਪ ਨੂੰ ਦੇਖਿਆ, ਮੈਂ ਕਿਹਾ ਦੀਪ ਉੱਠ। ਮੈਂ ਇਹੀ ਗੱਲਾਂ ਦੀਪ ਤੋਂ ਸੁਣੀਆਂ ਸੀ, ਉਹਨੇ ਕਿਹਾ ਓ ਸ਼ਿਟ, ਬਹੁਤ ਸੌਫਲੀ ਉਹਨੇ ਕਿਹਾ ਸੀ। ਮੈਂ ਕਿਹਾ ਨਹੀਂ ਜਾਣ, ਮੈਂ ਕਿਹਾ ਤੂੰ ਉੱਠ, ਯੂ ਗੈਨ ਬੀ ਫਾਈਨ, ਤੈਨੂੰ ਕੁਛ ਨਹੀਂ ਹੋਇਆ, ਤੂੰ ਉੱਠ ਘਰ।
जवाब नहीं दिता दीप ने, ना मैं सोचा कि ओदी डैथ हो जूगी, कदे नहीं सी सोचा, बिकॉज दीप इन्ना स्ट्रोंग सी। मैं नहीं सोचा कि वह मैनू जाके छड़ दूगा, ये भी इदा। मैं वाहिगुरू का नाम लिया, मैं क्या वाहिगुरू अंग संग मेरे नाल हो, तुसी प्लीज मैनू उठाल दो, मैं दीप दे कोल जा सकदी हाँ। ते काफी लगेज आयो सी, वो सारे अगे आए से बिकॉज किन्नी जोर दी ना गड्डी लगी। मैं मसी उठी, मैं उस टाइम यू नो मेरे पैर दूसरे साइड ते सी, कितने दीप सी उत्थे मेरे पैर फसे सी। मैं सोचती सी मैं क्या नहीं, मेरा पैर भी गया नाले, मेरी टोई भी इन्नी दुख दी सी। पर मैं उठ करी, मैं दीप दे कोल गई, मैं देखिया उहदा पोल्स भी देखिया सी उस टाइम। पर बंदे नू शॉक दे विच हुंदा ना, मैनू भी नहीं समझ आउंदी सी कि होया की। मैं दीप दे कोल गई, दीप इदा पिया सी, मैं क्या दीप उठ। मैं ओदा मुंह यू नो मेरे मुंह दे कोल कीता, वो काफी ब्लड आंदा सी बिकॉज केरी स्कॉर्पियो दी रूफ सी, वो आके दीप ते इत्थे लगी सी। कदों मैं इन्ना खून देखिया, मैं क्या नहीं, मैं मैनू भी फेंट दी फीलिंग आई सी, सो मैं पिछे हो गई, मैं मेरे सीट ते चल गई सी, फिर मैं भी नहीं सी ठीक उस टाइम। मैं सीट ते बह गई, मैं यही कही गई, मैं क्या हेल्प हेल्प। ते कोई लोग आए, मेरी भी सीट जैम, मेरा डोर जैम्ड जैम्ड सी उस टाइम, औखा सी मैनू भी बाहर कटन नू, थोड़ी खोलती सी। तो उन्होंने मैं क्या सी, मैं क्या मैं आई एम ब्रीदिंग पर दीप नू तुसी हेल्प करो। फिर उदो मैनू उन्होंने मैनू मैनू चाके थले रखता। मैं उस टाइम उन्होंने कहा सी, मैं क्या आपको मालूम है दीप सिद्धू कौन है, वो वही है, आप उसको हेल्प करना। फिर कहता ओके ओके यू नो, दूसरे लोग भी शौक दे विच सी, मैनू थले पे ही नू, मैं बस देख रही सी कि दीप नू बाहर कड्डा। पर दीप नू कड्डन नू बहुत औखा सी बिकॉज केरी इंपैक्ट हुई ओदा साइड, सारी स्टीयरिंग व्हील भी अगे आई सी। बहुत मुश्किल सी दीप नू कड्डन नू, उन्होंने मैनू कदों मैं उत्थे थले पई सी, मैं उन्होंने कहा सी मैं क्या मेरा एक फोन आ उहदे विच लाल फोन आ, उह मैनू दे दो, सो मैं मनदीप नू फोन कर सकदी हाँ, मैं किसी नू दस सकदी हाँ कि साडा एक्सीडेंट हो गया। मैं मनदीप नू उस टाइम फोन किया, मैं क्या मनदीप एक्सीडेंट हो गया। तो फिर उन्होंने पूछा सी किथे आ, वैसे मैनू नहीं पता पर साडा एक्सीडेंट हो गया, तुसी जल्दी आ जाओ। उदो मैं उन्होंने कहा कि दीप नहीं रिस्पोंड करता, मैंने नहीं सी पता। फिर मैं क्या हेल्प सी कर दिल्ली चो सानू यूजी बाहर कटता, उन्होंने मैं फोन किया, मैं क्या हे साडा एक्सीडेंट हो गया, मैं इत्थे हाँ, तुसी छेती छेती आ जाओ। फिर मैं लोकेशन उस टाइम भेजती सी, पर मेरी सर्विस इन्नी वधिया नहीं सी उस टाइम। सो केरा दूसरा बंदा सी केरा मेरे को सी, मैं क्या सी इस नंबर ते फोन कर दो, मनदीप का फोन आया, उहदा ब्रदर आके उन्होंने दस दे किथे आ की होया। यू नो मेरे को उस टाइम नहीं गल हुंदी सी, मैं थले पई सी, मेरी बॉडी बहुत हाइपर वेंटिलेटिंग सी, शॉक दे विच सी, पेन दे विच सी।
ਬੋਖਾ ਸੀ ਹੁਣ ਤੁਸੀਂ ਕਾਫੀ ਕੁਐਸਚਨ ਸੀ ਸੰਗਤ ਕੋ ਕਿੰਨਾ ਮੈਂ ਕਰ ਸਕਦੀ ਮੈਂ ਕੋਸ਼ਿਸ਼ ਕਰੂੰਗੀ ਕਿੰਨਾ ਮੈਂ ਐਂਸਰ ਕਰ ਸਕਦੀ ਮੈਂ ਕਰ ਲੂੰਗੀ ਦੀਪ ਨੂੰ ਕੱਢਣ ਨੂੰ 30 ਮਿੰਟ ਲੱਗੇ ਉਸ ਟਾਈਮ ਐਂਬੂਲੈਂਸ ਵੀ ਆ ਗਈ ਸੀ ਉਹਨਾਂ ਨੇ ਮੈਨੂੰ ਐਂਬੂਲੈਂਸ ਦੇ ਵਿੱਚ ਵੀ ਬਿਠਾਤਾ ਸੀ ਕਿਉਂਕਿ ਮੈਨੂੰ ਮੈਡੀਸਨ ਚਾਹੀਦੀ ਸੀ ਮੇਰੀ ਟੂਈ ਬਹੁਤ ਔਖਦੀ ਸੀ ਮੈਨੂੰ ਐਂਬੂਲੈਂਸ ਚ ਪਾਤਾ ਮੈਂ ਦੀਪ ਲਈ ਵੇਟ ਕੜੀ ਗਈ ਕਿੱਥੇ ਆ ਮੇਰਾ ਦੀਪ ਕੱਢਿਆ ਉਹਨੂੰ ਹਲੇ ਬਾਹਰ ਨਹੀਂ ਬਹੁਤ ਔਖਾ ਸੀ ਉਹਨਾਂ ਨੂੰ ਪਹਿਲਾਂ ਸਾਰਾ ਕੁਝ ਲਗੇਜ ਕੱਢਣਾ ਪਿਆ ਫਿਰ ਉਹ ਜਾ ਕੇ ਦੀਪ ਨੂੰ ਕੱਢ ਸਕਦੇ ਸੀ ਸੋ ਸਾਰਾ ਲਗੇਜ ਵੀ ਇੱਧਰ ਉੱਧਰ ਇੱਕ ਉੱਥੇ ਬੰਦਾ ਸੀ ਉਹਨੇ ਮੈਨੂੰ ਪੁੱਛਿਆ ਉਹਨੂੰ ਪਤਾ ਲੱਗੇ ਕਿ ਮੈਂ ਬਾਹਰੋਂ ਆਈ ਹਾਂ ਕਹਿੰਦਾ ਤੇਰਾ ਪਾਸਪੋਰਟ ਕਿੱਥੇ ਹੈ ਮੈਂ ਕਿਹਾ ਮੇਰਾ ਪਾਸਪੋਰਟ ਉੱਥੇ ਅੱਗੇ ਆ ਮੋੜੇ ਮੇਰਾ ਬ੍ਰਾਊਨ ਬੈਗ ਆ ਉਹ ਮੈਨੂੰ ਆ ਕੇ ਤੁਸੀਂ ਦੇ ਦਿਓ ਬ੍ਰਾਊਨ ਬੈਗ ਉਹਨੇ ਆ ਕੇ ਮੈਨੂੰ ਦੇ ਦਿੱਤਾ ਸੀ ਉਹਦੇ ਵਿੱਚ ਹੈਗਾ ਸੀ ਮੇਰਾ ਸਮਾਨ ਨਾ ਤੁਸੀਂ ਪੁੱਛਦੇ ਸੀ ਕੁਐਸਚਨਸ ਟੋਲ ਦੀ ਤੁਸੀਂ ਕਿਹਾ ਮੈਂ ਉੱਥੇ ਹੈ ਨਹੀਂ ਸੀ ਤੁਸੀਂ ਇਹੀ ਕਿਹਾ ਸੀ ਮੈਨੂੰ ਤੁਸੀਂ ਦੱਸੋ ਕਿਹੜੀ ਟੋਲ ਆ ਕਿਹੜੀ ਪੈਸੇਂਜਰ ਦੀ ਫੋਟੋ ਲੈਂਦੀ ਆ ਮੈਂ ਤਾਂ ਕਦੇ ਦੇਖੀ ਨਹੀਂ ਨਾ ਸਟੇਟਸ ਦੇ ਵਿੱਚ ਇਦਾਂ ਵਾ ਨਾ ਇੰਡੀਆ ਦੇ ਵਿੱਚ ਇਦਾਂ ਵਾ ਉਹ ਵੀ ਦੀਪ ਤਾਂ ਸਿਰਫ ਹੱਥ ਦੱਸਦਾ ਸੀ ਮੈਂ ਥੱਲੇ ਪਈ ਸੀ ਸੀਟ ਬੈਕ ਕਰਕੇ ਤਾਂ ਹੀ ਨਹੀਂ ਕੁਛ ਆਇਆ ਈਵਨ ਦੈਨ ਪੈਸੰਜਰ ਦੀ ਫੋਟੋ ਨਹੀਂ ਲੈਂਦੇ ਟੋਲ ਤੁਸੀਂ ਮੈਨੂੰ ਦੱਸ ਦਿਓ ਕਿੱਥੇ ਪੈਸੰਜਰ ਦੀ ਫੋਟੋ ਲੈਂਦੇ ਆ ਤੇ ਹਾਂ ਮੈਂ ਮੰਨਦੀ ਹਾਂ ਫਿਰ ਤੁਸੀਂ ਲਗੇਜ ਦਾ ਪੁੱਛਦੇ ਹੋ ਕਿੱਦਾਂ ਮੇਰਾ ਲਗੇਜ ਮਿਲਿਆ ਆ ਮਿਲਿਆ ਅੱਧਾ ਲਗੇਜ ਨਹੀਂ ਮੈਨੂੰ ਮਿਲਿਆ ਹਲੇ ਮਨਦੀਪ ਦੇ ਕੋਲ ਆ ਲਕਲੀ ਮੇਰਾ ਪਾਸਪੋਰਟ ਉਦੋਂ ਮਿਲ ਗਿਆ ਸੀ ਬਿਕਾਜ਼ ਮੈਂ ਭਾਈ ਨੂੰ ਕਹਿਤਾ ਸੀ ਅੱਗੇ ਸੀਟ ਤੇ ਕੋਲ ਆ ਕਿੱਥੇ ਹੋਰ ਮੇਰਾ ਸਮਾਨ ਸੀ ਐਂਬੂਲੈਂਸ ਆਈ ਮੈਂ ਐਂਬੂਲੈਂਸ ਦੇ ਵਿੱਚ ਸੀ 30 ਮਿੰਟ ਦੇ ਬਾਅਦ ਦੀਪ ਨੂੰ ਲੈ ਕੇ ਆਏ ਕਾਫੀ ਪੀਪਲ ਉਸੇ 7-8 ਪੀਪਲ ਦੀਪ ਨੂੰ ਫੜਿਆ ਸੀ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿਹਾ ਦੀਪ ਠੀਕ ਆ ਕਹਿੰਦੇ ਹਾਂ ਹਾਰਟਬੀਟ ਹੈਗੀ ਆ ਦੀਪ ਦੀ ਮੈਂ ਕਿਹਾ ਓਕੇ ਫਿਰ ਦੀਪ ਠੀਕ ਹੋਊਗਾ ਪਰ ਮੈਂ ਕਿਹਾ ਮੈਂ ਨਹੀਂ ਦੇਖ ਸਕਦੀ ਦੀਪ ਨੂੰ ਇਦਾਂ ਬਿਕਾਜ਼ ਕਾਫੀ ਬਲੱਡ ਸੀ ਉਹਦੇ ਉੱਪਰ ਫਿਰ ਉਹਨਾਂ ਨੇ ਮੈਨੂੰ ਚੱਕ ਕੇ ਰੱਖਤਾ ਦੂਸਰੀ ਕਿਹੜੀ ਐਂਬੂਲੈਂਸ ਹੈਗੀ ਸੀ ਫਿਰ ਮੈਨੂੰ ਹੋਰ ਮੈਡੀਸਨ ਦੇ ਦਿੱਤੀ ਸੀ ਉਸ ਟਾਈਮ ਬਿਕਾਜ਼ ਮੇਰੀ ਟੂਈ ਦੀ ਬਹੁਤ ਪੇਨ ਸੀ ਦੋਨੇ ਅਸੀਂ ਗਵਰਨਮੈਂਟ ਹਾਸਪਿਟਲ ਮੈਂ ਇੱਕ ਰੂਮ 'ਚ ਦੀਪ ਦੂਸਰੇ ਰੂਮ 'ਚ ਤੁਸੀਂ ਹੁਣ ਮੈਨੂੰ ਕਹਿੰਦੇ ਆ ਕਿ ਤੂੰ ਤਾਂ ਐਬਸੋਲੂਟ ਠੀਕ ਸੀ ਤੂੰ ਤਾਂ ਉੱਥੇ ਫੋਨ ਤੇ ਲੱਗੀ ਸੀ ਤੁਸੀਂ ਤਾਂ ਉੱਥੇ ਚਾਹ ਪੀਂਦੇ ਸੀ ਤੁਸੀਂ ਹੁਣ ਸੁਣਨਾ ਹੋ ਮੈਂ ਉਹ ਬੈੱਡ ਤੇ ਪਈ ਸੀ ਮੈਂ ਮੇਰੀ ਫੈਮਿਲੀ ਦੇ ਨਾਲ ਗੱਲ ਕਰਦੀ ਸੀ ਕਿ ਮੇਰੀ ਜਾਨ ਮੇਰੀ ਦੀਪ ਮੇਰੀ ਕਿੱਥੇ ਆ
ਉਹ ਕਹਿੰਦੇ ਸੀ ਨਹੀਂ ਦੀਪ ਠੀਕ ਆ, ਬਿਕਾਜ਼ ਹਰੇਕ ਬੰਦਾ ਕਿਹੜਾ ਆਉਂਦਾ ਸੀ ਮੇਰੇ ਕੋਲ। ਦੀਪ ਦੇ ਫਰੈਂਡਸ ਆਫਿਸਰ, ਕਿਹੜੇ ਵੱਡੇ ਆਫਿਸਰ ਆਏ ਸੀ, ਸਾਰੇ ਕਹਿੰਦੇ ਸੀ ਕਿ ਦੀਪ ਠੀਕ ਆ। ਹਾਂ ਮੇ ਬੀ ਉਸ ਟਾਈਮ ਉਹਨਾਂ ਨੇ ਮੈਨੂੰ ਕਿਹਾ ਸੀ, ਬਿਕਾਜ਼ ਮੈਂ ਨਹੀਂ ਗੁੱਡ ਕੰਡੀਸ਼ਨ ਦੇ ਵਿੱਚ ਸੀ। ਮੈਂ ਇਹੀ ਪੁੱਛਿਆ ਕਿ ਦੀਪ ਕਿੱਥੇ, ਦੀਪ ਕਿੱਥੇ, ਮੇਰਾ ਦੀਪ ਕਿੱਥੇ, ਠੀਕ ਆ ਠੀਕ ਆ। ਸਾਰਿਆਂ ਨੇ ਕਿਹਾ ਹਾਂ ਠੀਕ ਆ। ਮੈਨੂੰ ਨਹੀਂ ਪਤਾ ਸੀ ਉਹਦੀ ਡੈਥ ਹੋ ਗਈ, ਨਹੀਂ ਪਤਾ ਸੀ ਮੈਨੂੰ। ਤੁਸੀਂ ਉਹ ਤਾਂ ਵੀਡੀਓਜ਼ ਨਹੀਂ ਦੇਖਿਆ ਕਿ ਮੈਂ ਉੱਥੇ ਪੁੱਛਦੀ ਸੀ ਸਾਰਿਆਂ ਨੂੰ ਕਿ ਕਿੱਥੇ ਆ ਮੇਰੇ ਦੀਪ, ਕਿ ਉਹ ਨਹੀਂ ਸਾਨੂੰ ਛੱਡ ਸਕਦਾ। ਤੁਸੀਂ ਉਹ ਤਾਂ ਨਹੀਂ ਦੇਖਿਆ ਨਾ, ਤੁਸੀਂ ਬਸ ਇਹੀ ਦੇਖਿਆ ਕਿ ਬ੍ਰੇਕਿੰਗ ਨਿਊਜ਼ ਉਹਦੇ ਉੱਪਰ ਕਿ ਮੇਰੀ ਵੀਡੀਓ ਵਾਇਰਲ ਹੋ ਗਈ ਸੀ। ਬਿਕਾਜ਼ ਮੇਰੀ ਫੈਮਿਲੀ ਮੈਨੂੰ ਕੌਮ ਰੱਖਦੀ ਸੀ ਕਿ ਹਾਂ ਦੀਪ ਠੀਕ ਆ। ਉਹ ਨਹੀਂ, ਮੈਨੂੰ ਕੋਈ ਨਹੀਂ ਦੱਸ ਸਕਦਾ ਸੀ ਕਿ ਉਹਦੀ ਡੈਥ ਹੋ ਗਈ। ਪਰ ਮਨਦੀਪ, ਮੈਂ ਤੇਰੇ ਭਰਾ ਦੇ ਨਾਲ ਸੀ, ਤੂੰ ਮੈਨੂੰ ਕੁਛ ਨਹੀਂ ਪੁੱਛਿਆ, ਹੋਇਆ ਕੀ? ਉਹਨੂੰ ਤਾਂ ਤੁਸੀਂ ਪੁੱਛ ਲਓ ਕਿਹੜਾ ਹਲੇ ਤੇ ਜਿੰਦਾ ਵਾ, ਕਿੱਥੇ ਦੀਪ ਦੀ ਜਾਨ ਵੱਸਦੀ ਸੀ ਹਨਾ, ਤੇ ਕਿੱਥੇ ਮੇਰੀ ਜਾਨ ਵੱਸਦੀ ਸੀ, ਉਹ ਦੀਪ ਸੀ। ਮੇਰੇ ਕੋਲ ਹਰੇਕ ਕੁਐਸਚਨਸ ਦਾ ਆਂਸਰ ਹੈਗਾ ਮੇਰੇ ਕੋਲ। ਮੈਂ ਉੱਥੇ ਪਈ ਆ, ਕਿਹੜਾ ਲੋਇਰ ਸੀ ਉਹਦਾ ਨਾਮ ਸਨੀ ਆ, ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਉਹਨਾਂ ਦਾ ਮੇਰੀ ਪਲਾਨ ਸੀ ਕਿ ਮਨਦੀਪ ਦਾ, ਸਿਮਰ ਦਾ ਪਲਾਨ ਕਿ ਵੀਨਾ ਨੂੰ ਇੱਥੋਂ ਕੱਢੀਏ। ਉਹਨਾਂ ਨੇ ਕਿਹਾ ਕਿ ਬਾਹਰ ਬਹੁਤ ਮੀਡੀਆ, ਉਹਨਾਂ ਨੇ ਤੈਨੂੰ ਕੁਐਸਚਨ ਕਰਨਾ, ਤੈਨੂੰ ਪੁੱਛੂਗੇ। ਮੈਂ ਕਿਹਾ ਮੈਨੂੰ ਨਹੀਂ ਕੇਅਰ, ਮੈਨੂੰ ਤਾਂ ਦੀਪ ਦਿਖਾ ਦਿਓ, ਕਿੱਥੇ ਆ ਮੇਰਾ ਦੀਪ? ਉਹ ਕਹਿੰਦੇ ਸੀ ਕਿ ਦੀਪ ਦੂਸਰੇ ਹਸਪੀਟਲ ਦੇ ਵਿੱਚ ਆ, ਬਿਕਾਜ਼ ਉਹਨੂੰ ਹੋਰ ਆਕਸੀਜਨ ਚਾਹੀਦੀ ਆ, ਉਹਨੂੰ ਇਕਵਿਪਮੈਂਟ ਚਾਹੀਦੀ ਆ ਹੋਰ, ਸੋ ਹੀ ਕੈਨ ਫਾਈਟ ਫਾਰ ਹਿਸ ਲਾਈਫ। ਕਿ ਤੂੰ ਦੇਖ ਲਈ, ਪਰ ਤੂੰ ਪਹਿਲਾਂ ਦਿੱਲੀ ਜਾ ਕੇ ਆਪਣੇ ਟੈਸਟ ਕਰ ਲਾ, ਬਿਕਾਜ਼ ਇੱਥੇ ਕੋਈ ਹਸਪੀਟਲ ਹੈ ਨਹੀਂ ਕਿਹੜਾ ਵਧੀਆ। ਬਿਕਾਜ਼ ਤੁਸੀਂ ਕਹਿੰਦੇ ਕਿ ਵੀਨਾ ਨੂੰ ਨਹੀਂ ਕੁਛ ਹੋਇਆ, ਕਿਹੜਾ ਬੰਦਾ ਐਕਸੀਡੈਂਟ ਦੇ ਵਿੱਚ ਸੀ ਫਿਜ਼ੀਕਲੀ? ਹਾਂ ਮੈਨੂੰ ਕੁਛ ਨਹੀਂ ਹੋਇਆ, ਬਿਕਾਜ਼ ਮੈਂ ਬਚ ਗਈ ਸੀ। ਇੱਕ ਤਾਂ ਬਿਕਾਜ਼ ਮੇਰੀ ਸੀਟ ਪਿੱਛੇ ਸੀ, ਦੂਜਾ ਗੁਰੂ ਦਾ ਟਾਈਮਿੰਗ ਹੁੰਦਾ ਹਨਾ, ਤੁਸੀਂ ਮੰਨਦੇ ਆ ਹਨਾ ਰੱਬ ਨੂੰ, ਫਿਰ ਸਾਡੇ ਕੰਟਰੋਲ ਦੇ ਵਿੱਚ ਕੁਛ ਨਹੀਂ। ਉਹਦੀ ਘੜੀ ਹੁੰਦੀ ਆ, ਹਾਂ ਮੈਂ ਬਚ ਗਈ। ਪਰ ਤੁਹਾਨੂੰ ਨਹੀਂ ਲੱਗਦਾ ਕਿ ਮੇਰੇ ਵੀ ਦਰਦ ਕਿੱਥੇ ਤੇ ਕਿੱਥੇ ਤੇ ਹੋਊਗਾ? ਫਿਜ਼ੀਕਲੀ ਨਹੀਂ, ਪਰ ਇੰਟਰਨਲੀ ਬਹੁਤ ਕੁਛ ਹੋਇਆ। ਪਰ ਮੈਨੂੰ ਇਹ ਨਹੀਂ ਸੀ ਕਿ ਹਾਂ ਮੈਨੂੰ ਕੁਛ ਹੋ ਗਿਆ, ਮੇਰੀ ਇੰਟਰਨਲ ਸੀ, ਮੇਰਾ ਤਾਂ ਸੀ ਮੇਰੀ ਜਾਨ ਕਿੱਥੇ ਆ, ਮੇਰੀ ਜਾਨ ਦੂਸਰੇ ਰੂਮ ਦੇ ਵਿੱਚ ਸੀ। ਮੇਰਾ ਦਿਲ ਵੀ ਕਹਿੰਦਾ ਸੀ ਕਿ ਨਹੀਂ ਦੀਪ ਇੱਥੇ ਹੀ ਆ, ਸਾਰੇ ਕਹਿੰਦੇ ਨਹੀਂ ਉਹ ਇੱਥੇ ਹੈ ਨਹੀਂ, ਉਹ ਦੂਸਰੇ ਹਸਪੀਟਲ 'ਚ ਆ। ਮੈਨੂੰ ਵੀਲਚੇਅਰ 'ਚ ਬਿਠਾਤਾ, ਉਹ ਵੀ ਪਿੱਛੋਂ
ਹਸਪੀਟਲ ਚੋਂ ਮੈਨੂੰ ਜਾਣਾ ਪਿਆ। ਕਿਦੋਂ ਮੈਂ ਵੀਲਚੇਅਰ 'ਚ ਸੀ ਜਾਂਦੀ ਸੀ, ਮੈਂ ਸਿਮਰ ਨੂੰ ਦੇਖਿਆ। ਮੈਂ ਕਿਹਾ ਸਿਮਰ ਦੀਪ ਠੀਕ ਆ? ਕਹਿੰਦਾ ਹਾਂ ਠੀਕ ਆ, ਤੁਸੀਂ ਜਾਓ, ਬਿਕਾਜ਼ ਮੇਰੇ ਟੈਸਟ ਕਰਨੇ ਸੀ। ਮੈਨੂੰ ਗੱਡੀ 'ਚ ਬਿਠਾ ਤਾ ਡਰਾਈਵਰ। ਮੇਰਾ ਭਾਜੀ ਦੂਸਰੀ ਗੱਡੀ 'ਚ ਸੀ, ਲੋਇਰ ਮੇਰੇ ਨਾਲ ਬੈਠਾ ਸੀ। ਉਹ ਨਹੀਂ ਤੁਸੀਂ ਵੀਡੀਓਜ਼ ਦੇਖੀਆਂ ਕਿੱਥੇ ਸਾਰੀ ਰਾਤ ਤੇ ਮੈਂ ਉਲਟੀਆਂ ਕਰਦੀ ਸੀ, ਮੇਰੀ ਬੋਡੀ ਸ਼ੌਕ ਦੇ ਵਿੱਚ ਸੀ। ਮੈਂ ਦੀਪ ਲਈ ਲੱਭਦੀ ਸੀ ਕਿ ਮੇਰਾ ਦੀਪ ਠੀਕ ਆ। ਤੁਹਾਨੂੰ ਪਤਾ ਕਿੰਨਾ ਦਰਦ ਹੋਊਗਾ ਉਸ ਟਾਈਮ? ਨਹੀਂ, ਤੁਹਾਨੂੰ ਨਹੀਂ ਪਤਾ ਕਿ ਤੁਸੀਂ ਉਹੀ ਗੱਲਾਂ ਸੁਣਨੀਆਂ ਕਿ ਦੂਜੇ ਨੇ ਕੁਛ ਕਿਹਾ ਉਹੀ ਸਹੀ ਆ, ਜਾਂ ਕੁਛ ਮੀਡੀਆ ਨੇ ਕਿਹਾ ਉਹ ਸਹੀ ਆ, ਜਾਂ ਉਹਦੀ ਕਿਹੜੀ ਫੈਮਿਲੀ ਸੀ ਕਿ ਉਹਨੇ ਕਿਹਾ ਉਹ ਸਹੀ ਆ। ਨਹੀਂ, ਦਿੱਲੀ ਹਸਪੀਟਲ 'ਚ ਡਾਕਟਰ ਨੇ ਮਨਾ ਕੀਤਾ ਸੀ ਕੁਛ ਦੱਸਣ ਨੂੰ ਮੈਨੂੰ ਕਿ ਦੀਪ ਦੀ ਡੈਥ ਹੋ ਗਈ। ਉਸ ਟਾਈਮ ਨਹੀਂ ਸੀ ਮੈਨੂੰ ਪਤਾ, ਪਰ ਕਦੋਂ ਮੈਂ ਹਸਪੀਟਲ 'ਚੋਂ ਚੱਲੀ ਸੀ, ਕਿਤੋਂ ਵੀਲਚੇਅਰ 'ਚ ਪਾਇਆ ਮੈਨੂੰ ਸਿਮਰ ਤੇ ਮਨਦੀਪ, ਕਿਹੜਾ ਮੇਰਾ ਭਾਜੀ ਆ ਬਲਵੀਰ ਥਾਂਦੀ, ਉਹਨਾਂ ਨੇ ਕਿਹਾ ਆਲਾ ਮੀਨਾ ਦਾ ਪਾਸਪੋਰਟ, ਉਹਦਾ ਸਮਾਨ ਕਿਹੜਾ ਹੈਗਾ ਸੀ, ਕਿ ਮੇਕ ਸ਼ੋਰ ਕਿ ਵੀਨਾ ਨਹੀਂ ਆਉਂਦੀ ਫਿਊਨਰਲ ਤੇ ਜਾਂ ਭੋਗ ਤੇ, ਨਾ ਉਹਦੀ ਫੈਮਿਲੀ। ਉਸ ਟਾਈਮ ਮੇਰੇ ਭਾਜੀ ਨੇ ਮੈਨੂੰ ਨਹੀਂ ਦੱਸਿਆ, ਬਿਕਾਜ਼ ਮੈਂ ਹਾਲਤ ਦੇ ਵਿੱਚ ਵੀ ਨਹੀਂ ਸੀ ਸੁਣਨ ਨੂੰ, ਬਿਕਾਜ਼ ਉਹਨਾਂ ਨੂੰ ਪਤਾ ਸੀ ਜਾਂ ਮੈਂ ਇਹ ਸੁਣ ਲਿਆ ਮਿਲੇ ਤਾਂ ਬਹੁਤ ਖਾ ਜਾਣਾ ਸੀ। ਮੈਂ ਦਿੱਲੀ ਹਸਪੀਟਲ ਦੇ ਵਿੱਚ ਮੇਰੇ ਟੈਸਟ ਕੀਤੇ, ਉਸ ਟਾਈਮ ਉਹਨਾਂ ਨੇ ਮੈਨੂੰ ਦੱਸਿਆ ਕਿ ਯੂਅਰ ਫਾਈਨ, ਸਾਨੂੰ ਕੁਛ ਦੱਸਦਾ ਨਹੀਂ। ਮੈਡੀਸਿਨ ਦੇ ਦਿੱਤੀ ਮੈਨੂੰ, ਸਟਰੋਂਗ ਮੈਡੀਸਿਨ ਦੇ ਦਿੱਤੀ ਸੀ ਮੈਨੂੰ ਮੇਰੀ ਬੈਕ ਲਈ। ਉਦੋਂ ਮੇਰੇ ਫੈਮਿਲੀ ਦਾ ਫੋਨ ਆਇਆ, ਦੱਸਣ ਨੂੰ ਕਿ ਦੀਪ ਦੀ ਡੈਥ ਹੋ ਗਈ, ਕਿ ਦੀਪ ਨਹੀਂ ਬਚਿਆ। ਉਸ ਟਾਈਮ ਮੈਂ ਟੁੱਟੀ ਸੀ, ਮੈਂ ਯਕੀਨ ਵੀ ਨਹੀਂ ਕਰਦੀ ਸੀ। ਮੈਂ ਕਿਹਾ ਨਹੀਂ, ਕੁਛ ਤਾਂ ਕੁਛ ਗਲਤ ਹੋਊਗਾ, ਦੀਪ ਨਹੀਂ ਸਾਨੂੰ ਛੱਡ ਸਕਦਾ, ਨਹੀਂ ਸਾਡਾ ਸੰਦੀਪ ਨਹੀਂ ਛੱਡ ਸਕਦਾ। ਅਸੇ ਮੈਂ ਦੀਪ ਬਹੁਤ ਸਟਰੋਂਗ ਸੀ, ਮੈਂ ਕਿਹਾ ਹਰੇਕ ਓਬਸਟੇਕਲ ਉਹ ਫਾਈਟ ਕਰ ਸਕਦਾ। ਮੈਨੂੰ ਦੱਸਤਾ ਮੈਂ ਟੁੱਟੀ ਹਾਂ, ਮੈਂ ਹਸਪੀਟਲ ਦੇ ਵਿੱਚ ਸੀ, ਉਦੋਂ ਮੈਂ ਪੋਸਟ ਪਾਈ ਸੀ, ਕਿੱਥੇ ਮੈਂ ਲਿਖਿਆ ਮੈਂ ਟੁੱਟੀ ਪਈ ਹਾਂ, ਆਮ ਬ੍ਰੋਕਨ, ਕਿ ਤੂੰ ਮੈਨੂੰ ਛੱਡਤਾ, ਤੇ ਤੂੰ ਮੈਨੂੰ ਕਿਹਾ ਸੀ ਕਿ ਤੂੰ ਕਦੇ ਨਹੀਂ ਛੱਡੂਗਾ ਮੈਨੂੰ। ਹਾਲੇ ਤਾਂ ਅਸੀਂ ਬਹੁਤ ਕੁਛ ਕਰਨਾ ਸੀ, ਇਹ ਦੁਨੀਆ ਲਈ, ਸਾਡੇ ਲਈ, ਫਿਊਚਰ ਲਈ, ਪੰਜਾਬ ਲਈ। ਤੂੰ ਤਾਂ ਪਹਿਲਾਂ ਹੀ ਚੱਲ ਗਿਆ। ਮੈਂ ਪੋਸਟ ਪਾਈ ਸੀ,
ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫੋਨ ਕਰਦੀ ਸੀ, ਮਨਦੀਪ ਨੂੰ, ਸਿਮਰਨ ਨੂੰ, ਟੋਨੀ ਨੂੰ, ਜਿਹੜਾ ਸਾਡਾ ਡਰਾਈਵਰ ਸੀ। ਤੈਨੂੰ ਵੀ ਪਤਾ ਕਿੰਨਾ ਪਿਆਰ ਕਰਦਾ ਸੀ ਦੀਪ ਮੈਨੂੰ, ਤੇ ਮੈਂ ਕਿੰਨਾ ਪਿਆਰ ਕਰਦੀ ਸੀ ਦੀਪ ਨੂੰ। ਮੈਂ ਪੁੱਛਦੀ ਸੀ, ਮੈਂ ਕਿ ਕਿੱਥੇ ਆ, ਕਿੱਥੇ ਆ ਮੇਰਾ ਦੀਪ, ਮੇਰੀ ਜਾਨ ਆ, ਕਿੱਥੇ ਆ, ਹਾਸਪਿਟਲ ਚ ਪਈ ਆ, ਨਾ ਮੈਨੂੰ ਪਤਾ ਦੀਪ ਕਿੱਥੇ ਆ, ਨਾ ਕਿਸੇ ਦਾ ਜਵਾਬ ਆਉਂਦਾ ਸੀ ਮੇਰੇ ਕੋਲ। ਹਾਲੇ ਵੀ ਹਰੇਕ ਮੈਸੇਜ ਹੈਗਾ, ਮੈਂ ਕਦੇ ਨਹੀਂ ਸੀ ਸੋਚਿਆ ਕਿ ਉਹਦੀ ਫੈਮਿਲੀ ਤਾਂ ਮੇਰੇ ਨਾਲ ਕਰੂਗੀ, ਬਿਕਾਜ਼ ਫੈਮਿਲੀ ਆ ਰਾਈਟ। ਅਸੀਂ ਇਕੱਠੇ ਹੁੰਦੇ ਸੀ, ਮੈਂ ਘਰੇ ਆਉਂਦੀ ਸੀ, ਮੈਂ ਹੁਣ ਦੱਸਦੀ ਹਾਂ ਕਿਉਂ ਮੈਂ ਉੱਥੇ ਨਹੀਂ ਸੀ। ਇੰਨਾ ਵੱਡਾ ਕੁਐਸਚਨ ਆ ਕਿ ਰੀਨਾ ਤੂੰ ਫਿਊਨਰਲ ਤੇ ਨਹੀਂ ਆਈ, ਭੋਗ ਤੇ ਨਹੀਂ ਆਈ, ਬਿਕਾਜ਼ ਮੈਨੂੰ ਪਤਾ ਲੱਗ ਗਿਆ ਸੀ। ਫਿਰ ਮੇਰੇ ਭਾਜੀ ਨੇ ਮੈਨੂੰ ਦੱਸਤਾ ਸੀ ਕਿ ਉਹਨਾਂ ਨੇ ਕੀ ਕਿਹਾ, ਸੋ ਫਿਰ ਮੈਨੂੰ ਪਤਾ ਸੀ ਉਹਨਾਂ ਦਾ ਕੋਈ ਤਾਂ ਕੋਈ ਪਲਾਨ ਹੋਊਗਾ। ਫੋਨ ਆ ਗਿਆ ਸੀ ਸਿਮਰ ਦਾ ਕਿ ਤੂੰ ਹਸਪਤਾਲ ਦੇ ਵਿੱਚ ਪਈ ਸੀ। ਮੈਂ ਕਿਹਾ ਉਹ ਫੋਨ ਕਰਦੇ ਆ ਹੁਣ, ਮੈਨੂੰ ਦੱਸੋਗੇ ਕਿ ਤੂੰ ਆ ਜਾ ਹੁਣ ਪੰਜਾਬ ਨੂੰ, ਕਿ ਤੂੰ ਦੀਪ ਨੂੰ ਹੁਣ ਦੇਖ ਸਕਦੀ ਆ, ਉਹਦੇ ਫਾਈਨਲ ਰਾਈਟਸ ਤੇ, ਉਹਦੇ ਫਿਊਨਰਲ ਤੇ। ਮੈਨੂੰ ਨਹੀਂ ਸੀ ਪਤਾ ਕਿ ਇੰਨਾ ਛੇਤੀ ਉੱਥੇ ਕਰ ਲੈਂਦੇ ਆ, ਇੰਨੀ ਜ਼ਰੂਰਤ ਨਹੀਂ ਸੀ ਇੰਨੀ ਛੇਤੀ ਕਰਨ ਨੂੰ। ਤੁਹਾਨੂੰ ਨਹੀਂ ਲੱਗਦਾ ਕਿ ਦੀਪ ਵੀ ਚਾਹੁੰਦਾ ਹੋਊਗਾ, ਕਿੱਥੇ ਉਹਦੀ ਜਾਨ ਵੱਸਦੀ ਸੀ, ਤੁਸੀਂ ਤਾਂ ਉਹਨੂੰ ਇੰਨਾ ਨੀਵਾਂ ਸੈੱਟ ਤਾ, ਉਹਨੂੰ ਤਾਂ ਤੁਸੀਂ ਮਨਾ ਕੀਤਾ ਸੀ ਆਉਣ ਨੂੰ। ਸਿਮਰ ਤੇਰਾ ਫੋਨ ਆਇਆ ਮੈਨੂੰ, ਕਿਆ ਬਿਨਾ ਉਹ ਛੇਤੀ ਡਿਲੀਟ ਕਰਦੇ ਪੋਸਟ ਕਿਹੜੀ ਤੂੰ ਹੁਣੇ ਪਾਈ ਆ। ਮੈਂ ਕਿਹਾ ਕਿਉਂ, ਮੈਂ ਕਿਹਾ ਨਹੀਂ ਮੈਂ ਨਹੀਂ ਡਿਲੀਟ ਕਰੂੰਗੀ, ਮੈਨੂੰ ਨਹੀਂ ਕੇਅਰ। ਕਹਿੰਦਾ ਨਹੀਂ ਬਹੁਤ ਐਲੀਗੇਸ਼ਨਸ ਆ, ਪੱਲੇ ਰੱਖੋ ਚੀਜ਼ ਬਣ ਗਈ, ਗਵਰਨਮੈਂਟ ਤੇ ਬਲੇਮ, ਮੇਰੇ ਤੇ ਬਲੇਮ, ਤੇਰੀ ਬਲੇਮ ਪੈ ਗਈ। ਮੈਂ ਸੋਚਾਂ ਮੇਰੇ ਤੇ ਬਲੇਮ ਪੈ ਗਈ, ਮੈਨੂੰ ਤਾਂ ਯਕੀਨ ਹੀ ਨਹੀਂ ਸੀ ਆਉਂਦਾ। ਮੈਂ ਨਹੀਂ ਸੋਚਿਆ ਕਿ ਉਹ ਮੇਰੇ ਖਿਲਾਫ ਆ, ਉਹਦੀ ਫੈਮਿਲੀ, ਮੈਂ ਸਮਝੇ ਉਹ ਮੇਰੇ ਨਾਲ ਖੜੂਗੇ ਉਸ ਟਾਈਮ। ਮੈਂ ਉਹ ਗੱਲ ਸੁਣ ਲਈ ਉਹਨਾਂ ਦੀ, ਜਦੋਂ ਉਹਨਾਂ ਨੇ ਮੈਨੂੰ ਕਿਹਾ ਹੈ ਨਾ ਡਿਲੀਟ ਕਰ ਦੇ, ਫਿਰ ਮੈਂ ਡਿਲੀਟ ਕਰਤੀ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਤੂੰ ਵਾਪਸ ਚਲ ਜਾ, ਸੇਫ ਨਹੀਂ ਹੈਗਾ ਤੇਰੇ ਲਈ ਇੱਥੇ, ਬਹੁਤ ਡਿਫਰੈਂਟ ਸਟੋਰੀਜ਼ ਆ ਉੱਥੇ। ਮੈਂ ਸੋਚਿਆ, ਮੈਂ ਕਿਹਾ ਮੈਨੂੰ ਪਹਿਲਾਂ ਵੀ ਪਤਾ ਕਿ ਨਹੀਂ, ਇੰਨੀ ਵੱਡੀ ਚੀਜ਼ ਹੋਈ ਸੀ ਦੀਪ ਦੇ ਨਾਲ ਪ੍ਰੋਟੈਸਟ ਦੇ ਵਿੱਚ, ਫਿਰ ਜਲ ਕਹਿੰਦੇ ਸੀ ਤੇਰੀ ਸੇਫਟੀ ਲਈ ਤੂੰ ਵਾਪਸ ਜਾ। ਮੈਂ ਸੁਣ ਲਈ, ਮੈਂ ਸੋਚਿਆ ਮੇਰੀ ਫੈਮਿਲੀ ਸੀ। ਤੁਸੀਂ ਹੁਣ ਸੋਚੋ ਜਦ ਤੁਸੀਂ ਮੇਰੇ ਸ਼ੂ ਦੇ ਵਿੱਚ ਸੀ, ਹਨਾ, ਜਦ ਤੁਸੀਂ ਆਪਣੀ, ਗੋਡ ਫੋਰਬਿਡ ਕਦੇ ਨਹੀਂ ਇਦਾਂ ਦੀ ਚੀਜ਼ ਹੋਵੇ ਕਿ ਜਦ ਤੁਸੀਂ ਨਹੀਂ ਪਹੁੰਚ ਸਕਦੇ ਕਿੱਥੇ ਤੁਹਾਡੀ ਜਾਨ ਵੱਸਦੀ ਆ, ਹਨਾ। ਇਮੈਜਿਨ ਕਿੰਨਾ ਦੁੱਖ ਹੋਊਗਾ ਬੰਦੇ ਚ। ਫਿਰ ਬਾਅਦ ਚ ਸੁਣਨਾ ਪੈਂਦਾ ਕਿ ਹਾਂ ਤੁਸੀਂ, ਤੇਰੇ ਕਰਕੇ ਉਹ ਸਾਰਾ ਕੁਝ ਹੋਇਆ।
हाले भी मैं खड़ी हाँ कि मेरा गुरु मेरे बिच वसदा वा सच बोलन नू है ना जरूरत चाहिए होंगी बंदे च गुरु वास्ता होना चाहिए फिर तो फिर बंदा सच बोल सकता। मैं हूं दस दी हाँ तुम इन्नी बड़ी क्वेश्चन तू आई नहीं पीनो ते हाँ मैं दसती हूं है ना क्यों पैसे पैसे आंदे करके तू एक्स वाइफ एक्स वाइफ के बारे गल करते हैं बिकॉज मनदीप होना का प्लान ए सी एक्स वाइफ आऊगी बिकॉज हल्ले केरा दीप का डिवोर्स सी चलता सी म्यूचुअल अग्रीमेंट होई सी पर हल्ले चलता सी सो पैसों के खातर तुसी वीना नु भेजता स्टेट्स नु बिकॉज उन्हें आके अपना केरी प्रॉपर्टीज चाहिए सी केरी गड्डियां चाहिए सी उन्हों तुसी मैनू इन्ना नीवा सेट था कि मैनू आके गल करनी पई है हुण सच सच ही आ सो हुण मैं दसदी हाँ संगत नू केरी एक्स वाइफ सी ओहो 2019 दे विच तां इहने केस पाई सी दीप ते तैनू ओह नहीं पता किन्नी नफरत करदी सी दीप नू तुहानू नहीं पता बिकॉज इन्हें दी सेपरेशन 2011 दे विच हो गई सी दीप बॉम्बे रहिंदा सी ए रैंची रहिंदी सी हल्ले भी उत्थे रहिंदी आ चा मैनू है ना सारिया कि कॉन्वर्सेशन आ एक पहले दिन दियां मेरे को हल्ले भी आ तुसी कहते हो उत्थे आई थी नोते तू नहीं आई हाँ ये आई सी बिकॉज इन्हें अपनिया प्रॉपर्टीज मांगती सी फिर दीप छड़ गया वापस ता ही उत्थे सी पैसे मैनू दस पैसे दे नाल तुसी की करना की आ लैके जाने नाल इत्थे सारा कुछ छड़ देना रिलेशनशिप है नहीं सी उन्हां दा मैं तो दीप 2018 दे विच सी कट्ठे सी ऑफिशियल सी साडा विआह होना सी सितंबर 2022 दे विच दीप ने एक्स वाइफ नू पैसे भी दिते म्यूचुअल अग्रीमेंट ले कि हाँ मैं तेनू इन्ना दे दंदा मैनू तंग ना कर हुण बिकॉज ओ नहीं हटदी सी मैं अज सच दसदी हाँ वो कहंदी सी मैनू सारा कुछ दे दे मैं आके तेनू सारा केरे पेपर वर्क मैं साइन कर दूंगी मैं दीप नू कहा सी मैं कह दीप तू इन्नी मेहनत की है लाइफ के बिच यू नो वो द फादर द लैंड
ਕਿਉਂ ਦੇਊਗਾ? ਕਿੱਥੇ ਮਨਦੀਪ ਰਹਿੰਦਾ? ਇੱਥੇ ਉੱਥੇ ਲੁਧਿਆਣੇ ਦੇ ਵਿੱਚ ਕਿਉਂ ਦੇਊਗਾ ਉਹਨੂੰ? ਮੈਮੋਰੀ ਹੁੰਦੀ ਆ, ਉਹ ਸਾਰਾ ਕੁਝ ਮੰਗਦੀ ਸੀ। ਫੇਰ ਤਾਂ ਫੇਰ ਜਾ ਕੇ ਸਾਈਨ ਕਰੂਗੀ। ਇਹ ਟੌਪਿਕ ਇਹਦਾ ਐਕਸ ਵਾਈਫ ਦਾ ਸੀ ਕਿ ਦੀਪ ਕਦੋਂ ਜੇਲ੍ਹ ਤੋਂ ਪਹਿਲਾਂ ਚੱਲਾ ਸੀ। ਇਹ ਵੀ ਇੱਕ ਟੌਪਿਕ ਆਈ ਸੀ ਐਕਸ ਵਾਈਫ ਦੀ, ਕਦੇ ਐਗਜ਼ਿਸਟ ਹੀ ਨਹੀਂ ਕੀਤੀ ਨਾ। ਉਹ ਕਦੀ ਫੈਮਿਲੀ ਦੇ ਕੋਲ ਆਈ ਨਾ, ਰਿਲੇਸ਼ਨਸ਼ਿਪ ਰੱਖਿਆ ਸੀ। ਇਹਨਾਂ ਦਾ ਇਹ ਪਲਾਨ ਸੀ, ਉਹਨਾਂ ਨੂੰ ਪ੍ਰਾਪਰਟੀ ਤੋਂ ਅੱਧਾ ਅੱਧਾ ਕਿੱਥੇ ਉਹਨਾਂ ਨੇ ਕਰਨਾ ਹੋਊਗਾ ਕਰ ਲੂੰਗੇ, ਕਿੱਥੇ ਉਹਨਾਂ ਨੂੰ ਪੈਸੇ ਮਿਲ ਜੂਗੇ ਉਹ ਵੀ ਮਿਲ ਜੂਗੇ। ਪਰ ਇਹ ਬਹੁਤ ਗਲਤ ਆ, ਜਦ ਕੌਂਸ਼ੀਅਸ ਹੈ ਨੀ। ਦੈਟ ਇਜ਼ ਵਾਈ ਮੈਂ ਨਹੀਂ ਆਈ, ਮੈਂ ਉੱਥੇ ਹੈ ਨਹੀਂ ਸੀ। ਤੁਸੀਂ ਦੇਖਿਆ ਕਿਹੜਾ ਬੰਦਾ ਰੋਂਦਾ ਵੀ ਨਹੀਂ ਫਿਊਨਰਲ ਤੇ। ਮੈਂ ਹੁਣ ਸੰਗਤ ਨੂੰ ਕੀ ਦੱਸਾਂ? ਕਿਹੜੀ ਘਰ ਦੀ ਚੀਜ਼ਾਂ ਹੁੰਦੀਆਂ ਘਰੇ ਰਹਿੰਦੀਆਂ ਨੇ। ਦੀਪ ਨੇ ਆ ਕੇ ਪਬਲਿਕ ਨੂੰ ਨਹੀਂ ਦੱਸਣਾ ਸੀ ਕਿ ਆ ਹਾਂ ਹਾਂ ਮੇਰਾ ਆਹ ਚੱਲਦਾ ਸੀ, ਇਹ ਹੁੰਦਾ ਸੀ। ਨੋ, ਕੋਈ ਨਹੀਂ ਦੱਸਦਾ ਤਾਂ ਇਟਸ ਓਕੇ। ਵਿਆਹ ਹੁੰਦੇ, ਡਿਵੋਰਸਿਸ ਹੁੰਦੀਆਂ, ਇਹ ਬਹੁਤ ਨੋਰਮਲ ਚੀਜ਼ ਆ, ਕੋਈ ਨਵੀਂ ਚੀਜ਼ ਨਹੀਂ। ਤੁਸੀਂ ਮੇਰੇ ਤੇ ਬਲੇਮ ਲਾਉਣਾ ਵਾ? ਤੁਸੀਂ ਪਹਿਲਾਂ ਦੀਪ ਤੇ ਇੰਨਾ ਖਿਲਾਫ ਬੋਲਿਆ, ਗਦਾਰਾ, ਫਿਰ ਮੈਨੂੰ ਕਿਹਾ ਹਾਂ ਤੂੰ ਵੀ ਗਦਾਰਾ, ਤੂੰ ਨੱਠ ਗਈ, ਤੂੰ ਭੱਜ ਗਈ। ਮੈਂ ਤੈਨੂੰ ਹੁਣੇ ਦੱਸਦੀ ਹਾਂ, ਮੈਂ ਭੱਜਣ ਵਾਲੀ ਨਹੀਂ। ਨੋ, ਮੇਰੇ ਗੁਰੂ ਨੇ ਮੈਨੂੰ ਇਹ ਨਹੀਂ ਸਿਖਾਇਆ ਕਿ ਮੈਂ ਭੱਜਾਂ, ਮੈਂ ਖੜੀ ਆ ਸੱਚ ਤੇ, ਮੈਂ ਹਾਲੇ ਵੀ ਇੱਥੇ ਹੀ ਆ। ਸਿਰਫ ਸਿਰਫ ਮੈਂ ਗਈ ਬਿਕਾਜ਼ ਮੈਂ ਸਮਝ ਕਿ ਮਨਦੀਪ ਮੇਰਾ ਫੈਮਿਲੀ ਆ, ਕਿ ਮੈਂ ਉਹਨਾਂ ਦੀ ਗੱਲ ਸੁਣ ਲਈ। ਪਰ ਪਰਮਾਤਮਾ ਨੇ ਕਦੇ ਕਦੇ ਦੁਨੀਆ ਵੀ ਦਿਖਾਉਣੀ ਪੈਂਦੀ ਆ ਕਿ ਹਾਂ ਇਹ ਦੁਨੀਆ ਹੀ ਆ। ਮੈਂ ਸਟੇਟਸ ਨੂੰ ਵਾਪਸ ਆ ਗਈ ਸੀ 18 ਤਰੀਕ ਨੂੰ, ਜਦੋਂ ਮੈਨੂੰ ਪਤਾ ਲੱਗ ਗਿਆ ਸਾਰਾ ਕੁਝ ਹੋ ਗਿਆ। ਨਾ ਮੈਂ ਆ ਸਕਦੀ, ਨਾ ਮੈਨੂੰ ਮੰਗਦੇ ਸੀ ਉੱਥੇ। ਮੇਰੀ ਸੇਫਟੀ ਲੈ ਮੈਂ ਵਾਪਿਸ ਆਈ ਸਟੇਟਸ ਨੂੰ, ਦੀਪ ਤੋਂ ਬਿਨਾਂ। ਤੁਹਾਨੂੰ ਪਤਾ ਕਿੰਨਾ ਔਖਾ ਸੀ ਮੇਰੇ ਲਈ ਉਹ ਫਲਾਈਟ ਦੇ ਵਿੱਚ? ਨਹੀਂ, ਕਿਉਂਕਿ ਮੈਂ ਕਦੇ ਗੱਲੇ ਨਹੀਂ ਕੀਤੀ। ਨਾ ਉਸ ਟਾਈਮ ਮੇਰੇ ਤੋਂ ਹੋਣੀ ਸੀ। ਉਹ ਪੇਨ ਇੰਨਾ ਮੈਂ ਸਮਝਾ ਵੀ ਨਹੀਂ ਸਕਦੀ, ਕਿੰਨਾ ਦੁੱਖ ਸੀ ਮੇਰੇ ਵਿੱਚ ਕਿ ਇੱਕ ਤਾਂ ਮੇਰੇ ਜਾਨ ਚਲ ਗਿਆ, ਦੂਸਰੀ ਮੈਨੂੰ ਵਾਪਿਸ ਸਟੇਜ ਨੂੰ ਆਉਣਾ ਪਿਆ ਬਿਕਾਜ਼ ਉਹ ਵੱਡੀ ਨੇੜੇ ਬਣ ਗਈ ਸੀ ਉਸ ਟਾਈਮ। ਮੈਂ ਲੈਂਡ ਹੋਈ, ਮੇਰੀ ਫੈਮਿਲੀ ਆਈ, ਮੈਂ ਹਸਪਤਾਲ ਗਈ, ਟੈਸਟ ਕੀਤੇ, ਪਤਾ ਲੱਗ ਗਿਆ ਕਿ ਟੂਈ ਚ ਹੈਗੀ ਆ ਫ੍ਰੈਕਚਰਸ।
L2 ਤੇ ਤੇ L3 ਤੇ ਮੇਰੇ ਫ੍ਰੈਕਚਰਸ ਹੈਗੀਆਂ, ਹੇਅਰ ਲਾਈਨ ਫ੍ਰੈਕਚਰਸ। ਮੇਰੇ ਕੋ ਤੁਰ ਨਹੀਂ ਸੀ ਉਸ ਟਾਈਮ ਹੋਇਆ। ਤੁਸੀਂ ਕਹਿੰਦੇ ਤਾਂ ਕੁਛ ਨਹੀਂ ਹੋਇਆ। ਮੈਂ ਹੁਣ ਜਾ ਕੇ ਵੀਡੀਓਜ਼ ਪੋਸਟ ਕਰਾਂ, ਫੋਟੋਆਂ ਪਾਵਾਂ, ਕਿੱਥੇ ਮੇਰੇ ਬਰੂਜ਼ਸ ਸੀ, ਕਿੱਥੇ ਮੇਰੇ ਪੈਰ ਤੇ। ਨਹੀਂ, ਮੇਰੇ ਕੋ ਕੁਛ ਨਹੀਂ ਸੀ ਉਸ ਟਾਈਮ ਹੁੰਦਾ, ਬਿਕਾਜ਼ ਮੇਰਾ ਦੀਪ ਹੈ ਨਹੀਂ ਸੀ। ਮੈਂ ਚੁੱਪ ਰਹੀ ਹਨਾ, ਕਿਉਂ? ਬਿਕਾਜ਼ ਹਾਲੇ ਵੀ ਮਨਦੀਪ ਕਹਿੰਦਾ ਸੀ, ਕਿਹੜਾ ਗਬਲਾ ਬੰਦਾ ਸੀ ਮੇਰੇ ਨਾਲ ਗੱਲ ਕਰਦਾ ਸੀ, ਤਾਂ ਮਨਦੀਪ ਦੇ ਨਾਲ ਗੱਲ ਕਰਦਾ ਸੀ। ਆ ਜਾ, ਉਹਦਾ ਮੈਂ ਨਾਂ ਨਹੀਂ ਲੈਂਦੀ, ਉਹਨੂੰ ਪਤਾ, ਬਿਕਾਜ਼ ਉਹਨਾਂ ਹੀ ਗੱਲ ਹੁੰਦੀ ਸੀ। ਨਾਲੇ ਦੀਪ ਦਾ ਫਰੈਂਡ ਆ ਉਹ ਮੈਨੂੰ ਕਹਿੰਦਾ ਸੀ ਕਿ ਮਨਦੀਪ ਕਹਿੰਦਾ ਸੀ ਉਹ ਸਾਰਾ ਕੁਝ ਦੱਸ ਦੂਗਾ, ਸੱਚ ਦੱਸ ਦੂਗਾ, ਹੱਲੇ ਨਹੀਂ ਕੁਝ ਕਿਹਾ ਜਦ ਤੱਕ ਭੋਗ ਨਹੀਂ ਹੁੰਦਾ। ਮੈਂ ਸੋਚਾਂ, ਮੈਂ ਕਿਹਾ ਨਹੀਂ, ਮੇਲੇ ਬਹੁਤ ਔਖਾ ਇੱਦਾਂ, ਬਿਕਾਜ਼ ਸੰਗਤ ਲਈ ਮੇਲੇ ਵੀ ਜ਼ਰੂਰੀ ਆ ਕਿ ਉਹਨਾਂ ਨੂੰ ਸੱਚ ਪਤਾ ਕੀ ਹੋਇਆ ਕੀ। ਇਨ ਅੱਜ ਮੈਂ ਸਾਰੇ ਸੰਗਤ ਨੂੰ ਦੱਸਦੀ ਹਾਂ, 15 ਤਰੀਕ ਤੱਕ ਕਿਹੜਾ ਇਨਵੈਸਟੀਗੇਸ਼ਨ ਆ ਉਹ ਬੰਦ ਆ, ਕੋਈ ਇਨਵੈਸਟੀਗੇਸ਼ਨ ਹੈ ਨਹੀਂ। ਬਿਕਾਜ਼ ਸੱਚੀ ਐਕਸੀਡੈਂਟ ਸੀ, ਹੋਰ ਕੁਛ ਨਹੀਂ ਸੀ। ਦੀਪ ਦੀ ਸਪੀਡ ਜ਼ਿਆਦਾ ਸੀ, ਸੋ ਫਰਦਰ ਇਨਵੈਸਟੀਗੇਸ਼ਨ ਨਹੀਂ ਕੀਤੀ, ਬਿਕਾਜ਼ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਾਂ ਕੀ ਹੋਇਆ, ਦੀਪ ਸਪੀਡਿੰਗ। ਮਨਦੀਪ, ਇਹੀ ਗੱਲ ਮੈਂ ਇਹੀ ਮੰਗਦੀ ਸੀ ਕਿ ਤੂੰ ਜਾ ਕੇ ਸੱਚ ਦੱਸ ਦੇ ਕਿ ਹਾਂ ਐਕਸੀਡੈਂਟ ਸੀ, ਨਾ ਲੀਡ ਕਰਨ ਉਸ ਸੰਗਤ ਨੂੰ, ਨਾ, ਬਿਕਾਜ਼ ਦੀਪ ਵੀ ਨਹੀਂ ਚਾਹੁੰਦਾ, ਮੈਨੂੰ ਪਤਾ ਉਹਨੇ ਸੱਚੇ ਬੋਲਣਾ ਸੀ, ਬਿਕਾਜ਼ ਉਹ ਹਮੇਸ਼ਾ ਸੱਚ ਤੇ ਖੜਾ ਸੀ। ਅੱਜ ਮੈਂ ਦੱਸਦੀ ਹਾਂ ਐਕਸੀਡੈਂਟ ਸੀ, ਤੁਸੀਂ ਮੈਨੂੰ ਬਲੀਵ ਕਰੋਗੇ ਜਾਂ ਨਾ ਕਰੋਗੇ ਉਹ ਤੁਹਾਡੀ ਮਰਜ਼ੀ ਆ, ਪਰ ਕਿੱਥੇ ਹਮੇਸ਼ਾ ਦੀਪ ਕਹਿੰਦਾ ਹੁੰਦਾ ਸੀ, ਇੰਨਾ ਸੱਚ ਬੋਲਦਾ ਸੀ ਦੀਪ। ਮੈਂ ਦੀਪ ਦੀ ਪਾਰਟਨਰ ਹੋ ਕੇ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਕਿ ਮੇਰੀ ਰਿਸਪੋਂਸਿਬਿਲਿਟੀ ਆ, ਉਹ ਹੈ ਨਹੀਂ ਅੱਜ, ਪਰ ਮੇਰੇ ਵਿੱਚ ਵੱਸਦਾ, ਹਮੇਸ਼ਾ ਵੱਸੂਗਾ। ਮੈਂ ਇਹੀ ਦੱਸਣਾ ਮੰਗਦੀ ਹਾਂ ਕਿ ਸੰਗਤ ਨੂੰ, ਤੁਸੀਂ ਇੰਨੀ ਡਿਫਰੈਂਟ ਨੇਰੇਟਿਵਸ, ਇੰਨੀ ਡਿਫਰੈਂਟ ਸਟੋਰੀਜ਼। ਹਾਂ ਠੀਕ ਆ, ਸਾਡਾ ਸੰਦੀਪ ਸੀ, ਰਾਈਟਸ ਹੈਗੇ ਆ ਸਾਰਿਆਂ ਨੂੰ ਪੁੱਛਣ ਨੂੰ। ਮੇ ਬੀ ਮਨਦੀਪ ਕੋ ਉਸ ਟਾਈਮ ਕਰੇਜ ਹੈ ਨਹੀਂ ਸੀ ਦੱਸਣ ਨੂੰ, ਬਿਕਾਜ਼ ਇੰਨਾ ਵੱਡਾ ਪੋਲਿਟੀਕਲ ਚੀਜ਼ ਬਣ ਗਈ ਸੀ। ਬਿਕਾਜ਼ ਕਿਸੇ ਨੇ ਟਾਈਟਲ ਮੰਗਣਾ ਸੀ ਦੀਪ ਦੇ ਨਾਂ ਤੇ, ਕਿਸੇ ਨੇ ਪ੍ਰੋਪਰਟੀਜ਼ ਮੰਗਣੀ ਸੀ ਦੀਪ ਦੇ ਨਾਂ ਤੇ, ਕਿਸੇ ਨੇ ਗੱਡੀਆਂ, ਘਰ, ਪੈਸੇ ਦੇ ਕਰਕੇ ਐਕਸੀਡੈਂਟ ਹੁੰਦੇ ਆ, ਐਵਰੀ ਡੇ ਹੁੰਦੇ ਆ, ਤੇ ਸਾਰਿਆਂ ਨੂੰ ਪਤਾ, ਇਹ ਕੁਛ ਨਵੀਂ ਚੀਜ਼ ਨਹੀਂ। ਇਸ ਨਾਲੇ ਪਰਮਾਤਮਾ ਨੇ ਆ ਕੇ ਨਹੀਂ ਪੁੱਛਣਾ ਕਿ ਹਾਂ ਅੱਜ ਮੈਂ ਐਕਸੀਡੈਂਟ ਕਰਾ ਦਵਾਂ ਕਿਸੇ ਦਾ, ਨਹੀਂ। ਉਹਦੀ ਦੁਨੀਆ ਵਾ, ਉਹਦੀ ਯੂਨੀਵਰਸ ਆ।
गुरु ते सारा कुछ चलता। काश असी दिल्ली दे विच रह सकते सी, बॉम्बे जा सकते सी, पर नहीं, गुरु ने कदों टाइमिंग हुंदा है ना, कोई नहीं रोक सकता, कोई भी नहीं। तुसी रब नू मानते आ, रब वास्ता तुहाडे विच, फिर तुसी मेरी यही बेनती है कि तुसी ना किसी दी होर गल्ला सुनो, यही सच आ। मैं देखिया, मैं इन्वेस्टिगेशन, मैं कदों आई सी वापस पंजाब नू, मैं सारा कुछ देखिया। एक्सीडेंट सी, तो तुसी मैनू कहने कि मैं कुछ किया नहीं, मैं कोई मीडिया ते नहीं गई। हाँ, बिकॉज कोई मीडिया ना मैनू किसी ने पूछया कि होया कि उस टाइम, सिर्फ सिर्फ मनदीप मीडिया ने कही गया कि इन्वेस्टिगेशन चलती है, कदे कुछ नहीं सी चलता। यही आ कि तुसी सच बोलन नू ना करेज चाहिदी हुंदी आ। मनदीप ने मैनू कहा सी, गबले बंदे नू कहा सी कि हाँ मैं सारा कुछ दस दूंगा, तुसी कुछ नहीं कहो। मैं क्या ओके, भोग दे बाद मैं कहता ना संगत नू कि होया कि सच हो, ये इंपोर्टेंट आ, बिकॉज तुसी इन्ना वड्डा सिचुएशन क्रिएट कर लिया, कोई नहीं सी जरूरत उस चीज लई। मेरे को हल्ले भी हरेक कॉन्वर्सेशन मेरे कोल आ, रिकॉर्डिंग्स मेरे कोल आ, सारा कुछ मेरे को, मैनू टेस्ट ना करे हो, बिकॉज हर एक बंदे का पर्दा मैं खोल दूंगी। इस चीज ते मैं नहीं गलत, दीप मेरी जान सी, तो ओदे लिए मैं हमेशा खड़ी हाँ, मैं सच ते खड़ी हाँ। पर की तुसी मेरे नाल किता, बहुत गलत किता, ये फेयर नहीं सी, दीपले भी नहीं सी फेयर, बिकॉज ओदी आत्मा नू तो तुसी थोड़ी जी शांति तो दे देनी सी। मैं स्टेज दे विच सी, मैं दिन रात वेट करी गई करी गई, कोई तो कोई मैनू जवाब मिलूगा कि मनदीप ने जाके वीडियो पोस्ट करती कि हाँ सच है की आ एक्स वाइफ के बारे, तो वो तो एग्जिस्ट ही नहीं सी करती ना, वो कोई रिलेशन हैगा सी कि होया फरवरी 15 नू, नहीं कोई जवाब नहीं आया। फिर मैं ना की देखिया, मैं यही कहा सी, मैं क्या एक्स वाइफ नू नहीं होते होना चाहिए, बिकॉज दीप जो किसी नू नफरत था ना करता सी, एक्स वाइफ नू करता सी, एक्स वाइफ नू भी पता। की तू कितना दीप दे नाल, what you did with Deep, only God knows।
But don't test me. You're nobody. And you never will be anybody. Until I'm alive, you stay in your place. मैं देखिया मैं क्या वाह तुसी इदा करना दीप दे नाल फिर मैं छटता कि इन इन्हां ने नहीं कुछ कहना मैं टुटी हूं पई रोंदी दिन रात मैनू पता उस दिन मैं किदा कट्टे एक दीप दा लॉस मेले नहीं सिर्फ मेरी फैमिली वे लिए बहुत औखा सी उहदी मॉम ले कितने दीप माता बोलता सी दिन रात माता उहदी मां तां इत्थे बैठी आ दीप द सेकंड फादर इत्थे बैठा His brother इत्थे his sisters इत्थे कितना प्यार करता सी सारे अनु उदी family इत्थे सी सानू पता उस दिन रात की बीतती सी है ना साडे नाल सानू ही पता उस टाइम मेरे को नई गाल हुंदी सी मैं टुटी हुई सी भोग हो गया मैं देख लिया सी मैं क्या ओके तुसी इदा करना ठीक है मैं क्या मैं जाके पोस्ट पा देनी हाँ फिर मैं पोस्ट पाई किथे मैं लिखिया सी किथे मेरी फोटो सी मेरी ते दीप दी मैं पोस्ट पाई हले भी उत्थे ही आ किथे मैं दस्या की होया 5 to 6 pages आई थिंक मैं एक्सप्लेन नहीं इन्ना कर सकती सी बिकॉज की एक्सप्लेन करा इंटरनेट ते पर इन्ना मैं दसना मंगदी सी कि किथे मैं ते दीप खड़े सी छब्बी तरीक जनवरी दी साडा संदीप खरा सी फॉर व्हाट सार को छट के फिल्म्स छट के तोर पे सी लास्ट 2 years ऑफ His life, deep, divert, ओदे मन divert हो गया सी, करनू, कोश पंजाब ले, सार को छट के, because he wanted to make a change, change बनोने सी होने, लोका ले, कितनी उन्हें जोत तो उन्हें जगाती कि उदा पर्पस सी लाइफ च कि गुरु दा हुक्म आ ओदे ले उन्हें मान लिया तो मैं दीप नु कहा सी मैं क्या दीप एराब काफी डिफरेंट फेसेस देखूंगा तो दीप बहुत इमोशनल सी तुहानू पता दीप हर एक बंदे नू ट्रस्ट करना एक हर एक बंदे यू नो उन्हें कदे नहीं देखिया के कोई ग्रीड होवे कोई जेलसी होवे किस यू नो कुछ नहीं देखिया बिकॉज वो
ऐसा इंसान सी, उन्हें बस प्योरिटी देखी कि हाँ सारे सही आ, सारे कोई नहीं गलत करूंगा, मेरे नाल सारे खड़े आ, सारा पंजाब खड़ा है मेरे नाल। कि उन्हें शुरू किया सारा कुछ मोर्चा, मैनू दिन रात मैनू पता। दीप हमेशा मेरे दसता हूं सी कि जो मैं किदा संगत नु दसा, मैं क्या शुरू कर ला, गुरु साहब तेरे नाल आ, राह दिखा दूंगा। तेरा सच ते हुंदा ना, हमेशा गुरु उत्थे खड़ते ही आ, टाइम लगता पर खड़ता वा। किन्ना उन्हें किता संगत ले। हाँ 26 तरीक कदों तुसी सारिया ने कहा एक दिन बाद कदार कदार दीप आ, सारे भज गए उहदे बाद। कोई नहीं सी उस टाइम खड़ा सी दीप दे नाल, मैं तुहानू दसदी आ, मैनू पता मैं दीप दे नाल टाइम मैं सी उत्थे, फिजिकली नहीं सी पर मैं उहदे नाल सी। कोई कोई उहदे नाल सी, कोई आई थैंक यू कि हाले भी तुसी कॉन्टैक्ट दे विच हो, एंड आई थैंक यू तुसी इन्ना साथ दिता है ना दीप उस दिन। मोस्टली कि सारे होर सी वो तो भज गए, वो तो डर गए सी कि असी नहीं करना होना, सानू भी कुछ हो जूगा। गुरु वासना चाहिए अंदर, फिर यह चीजा होंगे। वो फैमिली भी कहती सी कि नहीं तू इन दस के यह सारे कुछ छड़ दे, कितने छड़ूगा, प्यार से वो ले पंजाब के नाल लोगों के नाल। तुसी इन्ना 26 तरीक के बाद दीप नु गद्दार किया, बीजेपी का क्या, गवर्नमेंट का क्या, आ वो क्या वो बारे उदो मैनू भी अज दसती हाँ, मैनू सारे नो दीप इन्ना टुटिया सी 26 तरीक के बाद। मैंने कहा सी मैं क्या इट्स ओके तू फिक्र ना कर, मैं इत्थे बैठी हाँ, आई एम हेयर फॉर यू, वी गेट थ्रू दिस। हौली हौली दीप ने मैनू वीडियोस भेजियां, तो उन्होंने कहा सी मैं छड़ी ना हूं तो तू तुरिया वा। मैं नहीं सी सोचे हाँ मेरी रेपुटेशन लाइन ते होगी, मेरी करियर लाइन ते होगी। इस टाइम तुसी जो खरना है ना सही तरह खरो, दम दे नाल। हाँ दीप ने वीडियोस मैंने भेजियां, मैं अपलोड कीतियां, मैं ही अपलोड कीतियां हरेक वीडियो, हरेक सच दीप ते वाड़े की साड़ियां सारिया वीडियोस एडिट किन्ना मैनू करना पे, किन्ना मैनू उन्हें दसना पे, उत्थे ही सी मैं नहीं सी डरती बिकॉज कुछ गलती नहीं किता। तुसी उही बंदे नू हले भी मैनू कहते गद्दारा, तो सोच लो तुसी, थानू नहीं पता कि दीप नू पता होगा के दे नाल खड़ा के दे नाल बैठदा होगा, उदी केरी एक सिग्निफिकेंट पार्टनर कौन आ। इन्ना स्मार्ट सी दीप, इन्नी इंटेलिजेंट सी, हाँ उन्हें पता कि हाँ वीना मेरे नाल खड़ी आ, मैनू हो कुछ नहीं चाहिए, जो तो प्यार हों कुछ नहीं चाहिए।
ਤੁਸੀਂ ਜਿੱਤੋਗੇ। ਕਿੱਥੇ ਪਿਆਰ ਹੁੰਦਾ, ਤੁਸੀਂ ਮੈਨੂੰ ਕਹਿੰਦੇ ਆ ਕਿ ਹਾਂ ਵੀਨਾ ਤੁਸੀਂ ਇਹ ਕੀਤਾ ਆਹ ਕੀਤਾ, ਤੁਸੀਂ ਨਹੀਂ ਆਏ। ਸੱਚ ਇਹੀ ਸੀ, ਮੈਨੂੰ ਪਤਾ ਕਿਹੜੇ ਦਿਨ ਦੀਪ ਡਿੱਗਿਆ ਉੱਠਿਆ ਡਿੱਗਿਆ ਉੱਠਿਆ। ਮੈਂ ਸੀ ਉੱਥੇ ਨਾ, ਮੈਨੂੰ ਕ੍ਰੈਡਿਟ ਚਾਹੀਦਾ ਬਿਕਾਜ਼ ਮੇਰੀ ਜਾਨ ਸੀ। ਜੇਲ ਚ ਗਿਆ ਦੀਪ, ਦਿਨ ਰਾਤ ਇਹੀ ਸੀ। ਉਹ ਕਹਿੰਦਾ ਸੀ ਕਿ ਮੈਂ ਕਿੱਦਾਂ, ਹਲੇ ਵੀ ਜੇਲ ਚ ਬੈਠ ਕੇ ਕਹਿੰਦਾ ਚਲ ਮੈਂ ਹੁਣ ਕਿੱਦਾਂ ਦੱਸੂਗਾ ਸਾਰਿਆਂ ਨੂੰ, ਮੈਂ ਜੇਲ ਚ ਬੈਠਾ ਵਾਂ, ਹਲੇ ਵੀ ਮੈਨੂੰ ਗੱਦਾਰ ਕਹੀ ਜਾਂਦੇ ਆ, ਉਹਨਾਂ ਨੂੰ ਦਿਸਦਾ ਨਹੀਂ ਕੁਛ। ਸਾਰੀ ਦੁਨੀਆ ਸਮਝ ਕੇ ਦੀਪ ਗੱਦਾਰ ਸੀ। ਹਾਂ ਲੋਕ ਵੀ ਹੈ ਕਿਸੀ ਕਿਹੜੀ ਇੰਨੀ ਸਪੋਰਟ ਦੇ ਵਿੱਚ ਵੀ ਸੀ, ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਖਿਲਾਫ ਸੀ, ਪਰ ਮੈਜੋਰਿਟੀ ਆਫ ਦ ਪੀਪਲ ਮੈਂ ਕਿਹਾ ਤੇਰੀ ਕੌਂਸ਼ੀਅਸ ਨੂੰ ਪਤਾ ਤੂੰ ਕਿੱਥੇ ਬੈਠਾ, ਸਰਕਾਰ ਨੂੰ ਪਤਾ ਤੂੰ ਕਿੱਥੇ ਬੈਠਾ, ਇਨਵੈਸਟੀਗੇਸ਼ਨ ਪੂਰੀ ਸਾਰਾ ਕੁਝ ਦੇਖ ਲਿਆ ਤੇਰਾ, ਕੁਛ ਨਹੀਂ। ਮੈਂ ਹੁਣ ਦੱਸਦੀ ਹਾਂ ਦੀਪ, ਕਦੋਂ ਕੋਵਿਡ ਦਾ ਟਾਈਮ ਸੀ, ਮੈਂ ਦੀਪ ਦੇ ਨਾਲ ਸੀ, ਫਿਰ ਮੈਂ ਆ ਗਈ ਸੀ ਵਾਪਸ ਸਟੇਟਸ ਨੂੰ। ਦੀਪ ਕਦੋਂ ਕੋਵਿਡ ਸੀ ਪੜ੍ਹ ਲਾ ਪਿਆ ਸਟੋਰੀਜ਼, ਬੁੱਕਸ, ਹਿਸਟਰੀ, ਇੱਥੋਂ ਸਾਰਾ ਕੁਝ ਸ਼ੁਰੂ ਹੋਇਆ। ਗੁਰੂ ਦਾ ਹੁਕਮ ਮੰਨਣਾ ਪੈਂਦਾ ਉਦੋਂ। ਮੈਂ ਇਹੀ ਸੰਗਤ ਨੂੰ ਦੱਸਣਾ ਮੰਗਦੀ ਸੀ ਕਿ ਐਕਸੀਡੈਂਟ ਸੀ, ਤੇ ਇੰਨਾ ਤੁਸੀਂ ਪਿਆਰ ਉਸ ਟਾਈਮ ਦਿਖਾਇਆ ਉਹਦੇ ਦੀਪ ਲਏ। ਮੈਂ ਹਾਲੇ ਵੀ ਖੜੀ ਹਾਂ ਦੀਪ ਲਈ, ਤਾਂ ਹਮੇਸ਼ਾ ਖੜੂੰਗੀ। ਮੈਂ ਹੁਣ ਆਊਂਗੀ ਪੰਜਾਬ, ਮੋਰਚੇ 'ਤੇ ਵੀ ਆਊਂਗੀ, ਦੀਪ ਦੇ ਬਿਹਾਫ 'ਤੇ ਮੈਂ ਆਊਂਗੀ। ਤੁਸੀਂ ਰਾਹ 'ਤੇ ਤੁਰਨਾ ਦੀਪ ਦੇ ਰਾਹ 'ਤੇ, ਕਿ ਉਹਨੇ ਸਿਖਾਇਆ ਕਿ ਉਹਨੇ ਕਿਹੜੀ ਜੋਤ ਜਗਾਈ ਲੋਕਾਂ 'ਚ, ਇੰਨੀ ਚੇਂਜ ਦੇ ਵਿੱਚ ਲੋਕਾਂ ਚ। ਬਸ ਅਪੀਅਰੈਂਸ ਨਹੀਂ ਚੇਂਜ ਕਰਨਾ ਸੀ, ਪਰ ਅੰਦਰੋਂ ਵੀ ਕਿਹੜੀ ਮੀਡੀਆ ਵਾ, ਮੈਂ ਆਊਂਗੀ ਕਿ ਇੰਨਾ ਗੱਲ ਕਰਨੀ ਆ ਤੁਸੀਂ ਮੇਰੇ ਨਾਲ। ਆਮ ਹੀ ਮੈਂ ਖੜੂੰਗੀ ਦੀਪ ਲਈ, ਤਾਂ ਹਮੇਸ਼ਾ ਖੜੂੰਗੀ ਦੀਪ ਲਈ, ਹਮੇਸ਼ਾ ਸਾਡੇ ਨਾਲ ਆ ਦੀਪ, ਅੰਗ ਸੰਗ ਸਾਰਾ ਹੀ ਸੰਗਤ ਦੇ ਨਾਲ ਆ। ਮੈਂ ਕਿ ਬੈਠੂੰਗੀ ਕਿੰਨਾ ਗੱਲਾਂ ਕਰਨੀਆਂ ਨਾ ਦੀਪ ਦੇ ਬਾਰੇ, ਜਾਂ ਕੋਈ ਕੁਐਸਚਨਸ ਆ ਮੈਂ ਉੱਥੇ ਹੀ ਹਾਂ। ਪਰ ਮੈਂ ਇਹ ਵੀ ਇੱਕ ਬੇਨਤੀ ਹਾਂ ਕਰਦੀ, ਇੰਨਾ ਰਿਐਕਟਿਵ ਨਾ ਹੋਇਆ ਕਰੋ, ਬਿਕਾਜ਼ ਤੁਹਾਨੂੰ ਨਹੀਂ ਪਤਾ ਕੀ ਯੂ ਨੋ, ਤੁਸੀਂ ਇੰਨੀ ਈਜ਼ਲੀ ਜੱਜ ਕਰ ਲੈਂਦੇ ਆ। ਪਰ ਤੁਸੀਂ ਇਹ ਵੀ ਸੋਚੋ ਕਿ ਕਦੇ ਦੋ ਸਟੋਰੀਜ਼ ਵੀ ਹੋ ਸਕਦੀਆਂ ਵਾ,
हले मैं काफी क्वेश्चंस आए हुआ, वो भी मैं आंसर कर लूंगी। संगत ने मैनु पूछा सी, मैं हौली हौली किन्ना मैं कर सकती मैं करूंगी। तो हले कि असी करना दीप ले पंजाब ले फ्यूचर ले, वो भी डिस्कस कर लूंगी। पर थोड़ा पेशेंस रखियो मेरे नाल, हले मिले भी बहुत औखा, ये काफी लंबी जर्नी आ। सारी जिंदगी की होया केरी लॉस आ मेरी, के दीप मेरी जान मेरे नाल नी हमेशा रहूंगी, पर वो हमेशा मैनु स्ट्रेंथ भेजदा। मैनु ये हमेशा मैनु कहना सी कि रीना तू मेरी वॉरियर आ, तो हमेशा एक कॉन्फिडेंस के नाल स्ट्रेंथ के नाल तू अगे तेरी करियर तेरी लाइफ के विच लैके जाई, क्योंकि तू बहुत कुछ कर सकती हाँ। मैं हमेशा दीप ने कहती होंगी सुन के दीप लाइक, पर मैनू छड़ी ना, मैं खड़ी हाँ तेरे नाल, पर कदे नहीं छड़ी मैनू। औखा तेरी जान चल जाती है ना, तो एक्सेप्ट कर लो औखा। गुरु का हुक्म मिले बहुत औखा, पर मेरे बच्चे हैगा वास्ता मेरा गुरु, ताई मैं तुड़ी हुआ। मैं संगत नु कहना मांगदी हाँ तुसी दीप दे राह ते तुरना प्यार दे नाल तुरो। मैं टॉलरेट नहीं करूंगी, मैं नहीं मांगती कि उहदे नाते कोई रॉकेस क्रिएट कर लो। कदों मैनू रॉकेस देख लिया, मैं अज भी दस दूंगी संगत नू, मैं टॉलरेट नहीं करूंगी। वाहेगुरु जी का खालसा, वाहेगुरु जी की फतेह।